ਏਜੰਟ ਸੀਗਾ ਉਹਨਾਂ ਦਾ ਜਾਣਾ। ਤੇ ਆ ਕੂਲੈਂਟ ਦੇ ਤੁਸੀਂ ਦੇਖ ਸਕਦੇ ਹੋ ਇੰਜਨ ਤੇ ਵੀ ਆਏ ਹੋਏ ਨੇ ਸਾਰੇ ਛਿੱਟੇ। ਆ ਇੱਥੇ ਵੀ ਆ ਰਹੇ ਨੇ, ਦੇਖੋ ਕੂਲੈਂਟ ਦੇ। ਔਰ ਇੱਕ ਪੈਪ ਆ ਉਹ ਲੀਕ ਹੋ ਰਹੀ ਹੈ, ਇਹਨੂੰ ਸੈੱਟ ਕਰਾਉਣਾ ਪਊਗਾ ਆਪਾਂ ਨੂੰ। ਤੇ ਕਰਾਉਣੇ ਇਹ ਅੱਜ ਹੀ ਕਰਵਾਵਾਂਗੇ ਯਾਰ। ਚਲੋ ਵੀਰੇ ਨਿਜ਼ਾਮਪੁਰ ਆਪਣੇ ਕੁਝ ਸਬਸਕ੍ਰਾਈਬਰ ਮਿਲ ਗਏ ਸੀਗੇ ਤੇ ਉਹ ਆਪਣੇ ਨਾਲ ਜਾਣਗੇ ਆਊਟਲੈਟ ਤੱਕ। ਤਾਂ ਯਾਰ ਚਲੋ ਇਹ ਵੀ ਮਤਲਬ ਦਿਲ ਨੂੰ ਸਕੂਨ ਜਿਹਾ ਮਿਲ ਗਿਆ ਨਾ ਯਾਰ, ਕਿ ਚਲੋ ਆਪਾਂ ਨੂੰ